ਦੀਪ ਸਿੱਧੂ ਜਿਹੜਾ ਇੱਕ ਬਹੁਤ ਵੱਡਾ ਨਾਮ ਉਛਲਿਆ ਸੀਗਾ 26 ਜਨਵਰੀ ਨੂੰ, ਕਿਸਾਨ ਮੋਰਚੇ ਦੇ ਵਕੀਲਾਂ ਨੇ ਇਹ ਕੇਸ ਲੜੇ ਅਤੇ ਦੀਪ ਸਿੱਧੂ ਨੂੰ ਜ਼ਮਾਨਤ ਮਿਲੀ ਹੈ। ਮੈਂ ਸਮਝਦਾ ਕਿ ਵਧਾਈ ਦਿਆਂਗਾ ਉਹਨਾਂ ਦੇ ਵਕੀਲਾਂ ਨੂੰ, ਕਿਸਾਨ ਮੋਰਚੇ ਲੀਡਰਾਂ ਨੂੰ, ਜਿਨ੍ਹਾਂ ਨੇ ਵੀ ਇਹ ਕੰਮ ਕਰਾਉਣ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਲੇਕਿਨ ਮੇਰਾ ਸਵਾਲ ਅੱਜ ਗਵਰਨਮੈਂਟ 'ਤੇ ਹੈ, ਮੇਰਾ ਸਵਾਲ ਏਜੰਸੀਆਂ 'ਤੇ ਹੈ ਕਿ ਦੀਪ ਸਿੱਧੂ ਦੇ ਉੱਤੇ ਕੰਟਰੋਵਰਸੀ ਖੜ੍ਹੀ ਹੋ ਰਹੀ ਸੀ ਕਿ ਏਜੰਸੀਆਂ ਉਹਦੇ ਨਾਲ ਨੇ ਜਾਂ ਸਰਕਾਰ ਉਹਦੇ ਨਾਲ ਨੇ ਜਾਂ ਕਿੰਨੇ ਇਹ ਸਾਰਾ ਕੰਮ ਕੀਤਾ। ਲੇਕਿਨ ਮੇਰਾ ਸਭ ਤੋਂ ਵੱਡਾ ਕੰਸਰਨ ਇਹ ਹੈ ਕਿ ਦਿੱਲੀ ਦੇ ਵਿੱਚ 5 ਤੋਂ 6 ਹਜ਼ਾਰ ਬੱਚੇ ਨੂੰ ਪੁਲਿਸ ਨੇ ਨੋਟਿਸ ਦਿੱਤੇ ਹੋਏ ਨੇ ਔਰ ਉਹਨਾਂ ਨੋਟਿਸਾਂ ਦੇ ਵਿੱਚ 15-15 ਧਾਰਾਵਾਂ ਲੱਗੀਆਂ ਹੋਈਆਂ ਨੇ, 307 ਤੋਂ ਲੈ ਕੇ ਆਗਜ਼ਨੀ, ਲੂਟਿੰਗ, ਟ੍ਰੈਸਪਾਸਿੰਗ, ਡੈਮੇਜ ਆਫ ਪਬਲਿਕ ਪ੍ਰੋਪਰਟੀ। ਔਰ ਕਈ ਬੱਚੇ ਜੇਲ੍ਹਾਂ 'ਚ ਵੀ ਨੇ, ਕਈ ਅੱਜ ਵੀ ਅੰਡਰਗਰਾਊਂਡ ਨੇ, ਔਰ ਕਈਆਂ ਨੂੰ ਰੋਜ਼ ਥਾਣੇ ਬੁਲਾ ਕੇ ਤੰਗ ਕੀਤਾ ਜਾਂਦਾ, ਉਹਨਾਂ ਕੋਲੋਂ ਨਜਾਇਜ਼ ਪੈਸੇ ਮੰਗੇ ਜਾ ਰਹੇ ਨੇ। ਤਾਂ ਇਹ ਤਾਂ ਚਲੋ ਇੱਕ ਪਾਸਾ ਰਹਿ ਗਿਆ, ਦੂਜਾ ਪਾਸਾ ਇਹ ਹੈ ਕਿ ਜਦ ਤੱਕ ਉਹਨਾਂ ਦੇ ਉੱਤੇ ਉਹ ਤਲਵਾਰ ਖੜ੍ਹੀ ਹੈ ਕੇਸਾਂ ਦੀ, ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲੇਗੀ, ਨਾ ਸਰਕਾਰੀ ਨਾ ਪ੍ਰਾਈਵੇਟ। ਔਰ ਕਿਤੇ ਉਹ ਪਾਸਪੋਰਟ ਅਪਲਾਈ ਕਰਨ, ਉਹਨਾਂ ਦੀ ਜਦੋਂ ਕ੍ਰਿਮੀਨਲ ਰਿਪੋਰਟ ਮੰਗੀ ਜਾਏਗੀ ਉਹ ਸਾਰਾ ਕੁਝ ਸਾਹਮਣੇ ਆ ਜਾਏਗਾ, ਉਹ ਬੱਚਿਆਂ ਦਾ ਭਵਿੱਖ ਖਰਾਬ ਹੋਏਗਾ। ਮੈਂ ਇਹ ਲੜਾਈ ਆਪਣੇ ਜ਼ਿੰਮੇ ਲਈ ਹੈ। ਸਰਕਾਰ ਨੂੰ ਅੱਜ ਮੈਂ ਕਹਿਣਾ ਚਾਹੁੰਦਾ ਕਿ ਇਮੀਡੀਏਟਲੀ ਇਹ ਬੱਚਿਆਂ ਦੇ ਕੇਸ ਵਾਪਸ ਹੋਣੇ ਚਾਹੀਦੇ, ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਜਿਹੜਾ ਲਾਲ ਕਿਲ੍ਹੇ ਦੇ ਅੱਗੋਂ ਲੰਘ ਗਿਆ, ਜਿਹੜਾ ਬਾਰਡਰ ਦੇ ਕੋਲੋਂ ਲੰਘ ਗਿਆ, ਜਿਹੜਾ ITO ਤੋਂ ਨਿਕਲ ਗਿਆ, ਜਿਹੜਾ ਤੁਹਾਡੇ CCTV ਫੁਟੇਜ ਦੇ ਵਿੱਚ ਜਿਹੜੇ ਬੱਚੇ ਦੀ ਫੋਟੋ, ਉਹਦੀ ਗੱਡੀ ਦਾ ਨੰਬਰ, ਉਹਦੇ ਮੋਟਰਸਾਈਕਲ ਦਾ ਨੰਬਰ ਆ ਗਿਆ, ਤੁਸੀਂ ਚੁੱਕ ਕੇ ਉਹਨਾਂ ਨੂੰ ਨੋਟਿਸ ਕਰ ਦਿੱਤੇ। ਮੈਂ ਸਮਝਦਾ ਕਿ ਬਿਲਕੁਲ ਨਜਾਇਜ਼ ਹੈ ਔਰ ਇਸ ਕੰਮ ਲਈ ਜਾਗੋ ਪਾਰਟੀ ਲੜੇਗੀ ਸਰਕਾਰ ਦੇ ਨਾਲ, ਉਹ ਕੇਸ ਵਾਪਸ ਕਰਾਏਗੀ। ਦੂਜਾ ਇਸ਼ੂ ਇੱਕ ਬੜਾ ਮੈਂ ਸਮਝਦਾ ਕਿ ਮੰਦਭਾਗਾ ਹੈ ਕਿ ਅੱਜ ਅਮੈਰੀਕਾ ਦੇ ਇੰਡੀਅਨਐਪਲਿਸ ਇੱਕ ਗੋਲੀ ਕਾਂਡ ਹੋਇਆ ਔਰ ਉੱਥੇ ਇੱਕ ਕੋਰੀਅਰ ਏਜੰਸੀ ਜਿਹੜੀ ਦੁਨੀਆ ਦੀ ਵੱਡੀ ਹੈ, ਉੱਥੇ ਜਾ ਕੇ ਗਨਮੈਨ ਨੇ ਗੋਲੀ ਚਲਾਈ ਹੈ ਜਿਹਦੇ 'ਚ 8 ਬੰਦਿਆਂ ਦੀ ਮੌਤ ਹੋਈ ਹੈ ਔਰ ਉਹ 8 ਦੇ ਵਿੱਚੋਂ ਦੀ ਮੈਂ ਸਮਝਦਾ ਕਿ 4 ਜਿਹੜੇ ਨੇ, ਜਿਹੜੇ ਮੈਨੂੰ ਕਨਫਰਮੇਸ਼ਨ ਹੋ ਰਹੀ ਹੈ, ਉਹ 4 ਸਿੱਖ ਨੇ। ਇੱਕ ਉੱਥੇ ਅਮਰਜੀਤ ਜੌਹਲ ਹੈ ਜਿਹਦੀ ਉਮਰ 66 ਸਾਲ ਹੈ, ਇੱਕ ਜਸਵਿੰਦਰ ਕੌਰ ਹੈ ਜਿਹਦੀ ਉਮਰ 64 ਸਾਲ ਹੈ, ਇੱਕ ਜਸਵਿੰਦਰ ਸਿੰਘ ਹੈ ਜਿਹਦੀ ਉਮਰ 68 ਸਾਲ ਹੈ, ਇੱਕ ਅਮਰਜੀਤ ਸੇਖੋਂ ਹੈ ਜਿਹਦੀ ਉਮਰ 48 ਸਾਲ ਹੈ। ਮੈਂ ਇਹ ਸਮਝਦਾ ਵਾਂ ਕਿ ਅੱਜ ਵੀ ਅਮਰੀਕਾ ਦੇ ਵਿੱਚ ਮਿਸਟੇਕਨ ਆਈਡੈਂਟੀ, ਸਾਨੂੰ ਅੱਜ ਵੀ ਤਾਲਿਬਾਨ ਸਮਝਿਆ ਜਾਂਦਾ, ਸਾਨੂੰ ਅੱਜ ਵੀ ਮਿਡਲ ਈਸਟ ਤੋਂ ਸਾਡੇ ਜਿਹੜੀਆਂ ਰੂਟਸ ਨੇ ਉਹ ਸਮਝੀਆਂ ਜਾਂਦੀਆਂ ਨੇ। ਡਾਕਟਰ ਰਾਜਵੰਤ ਨੇ ਇੱਕ ਮੁਹਿੰਮ ਚਲਾਈ ਸੀਗੀ ਜਿਹਦੇ ਵਿੱਚ ਅਸੀਂ ਦਿੱਲੀ ਗੁਰਦੁਆਰਾ ਕਮੇਟੀ 'ਚ ਰਹਿੰਦੇ ਉਹਨਾਂ ਦੀ ਮਦਦ ਵੀ ਕੀਤੀ ਸੀਗੀ। ਅਮੈਰੀਕਨ ਅੰਬੈਸੀ ਤੋਂ ਲੈ ਕੇ ਜਿਹੜੇ ਉਹਨਾਂ ਦੇ ਫੋਰਨ ਮਿਨਿਸਟਰ ਸੀ ਉਹਦੇ ਤੱਕ ਅਸੀਂ ਮੀਟਿੰਗਾਂ ਲੈ ਕੇ ਆਏ ਸੀਗੇ। ਕਿਸੇ ਤਰੀਕੇ ਅਮੈਰੀਕਾ ਦੇ ਵਿੱਚ ਮਿਸਟੇਕਨ ਆਈਡੈਂਟੀਟੀ ਦੀ ਕਲੈਰਿਟੀ ਹੋਣੀ ਚਾਹੀਦੀ ਕਿ ਸਿੱਖ ਇੱਕ ਵੱਖਰੀ ਕੌਮ ਹੈ। ਅੱਜ ਮੈਂ ਪ੍ਰਧਾਨ ਮੰਤਰੀ ਨੂੰ ਔਰ ਫੋਰਨ ਮਿਨਿਸਟਰ ਮੋਦੀ ਸਾਹਿਬ ਨੂੰ ਔਰ ਜੈਸ਼ੰਕਰ ਜੀ ਨੂੰ ਮੈਂ ਈਮੇਲ ਪਾਈ ਹੈ, ਮੈਂ ਲੈਟਰ ਪਾਈ ਹੈ ਕਿ ਇਸ 'ਤੇ ਜ਼ਰੂਰ ਅਮੈਰੀਕਨ ਗਵਰਨਮੈਂਟ ਨਾਲ ਗੱਲ ਕਰਕੇ ਇਹਦਾ ਕੋਈ ਹੱਲ ਹੋਣਾ ਚਾਹੀਦਾ। ਕਦੀ ਕਿਸੇ ਗੁਰੂ ਘਰ ਦੇ ਵਿੱਚ ਮਿਲਵਾਕੀ 'ਚ ਵੜ ਕੇ ਕੋਈ ਗੋਲੀ ਚਲਾਉਂਦਾ ਅਤੇ ਉੱਥੇ ਸੰਗਤ ਦੇ ਬੁਰੀ ਤਰੀਕੇ ਨਾਲ ਜ਼ਖਮੀ ਹੁੰਦੇ ਨੇ, ਕਈ ਆਪਣੀਆਂ ਜਾਨਾਂ ਗਵਾਉਂਦੇ ਨੇ, ਸੜਕਾਂ ਦੇ ਉੱਤੇ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਿਆ ਜਾਂਦਾ, ਮੈਂ ਇਸ ਦੀ ਨਿਖੇਧੀ ਕਰਦਾ ਔਰ ਇਸ ਮੁਹਿੰਮ 'ਚ ਹੋਰ ਤੇਜ਼ੀ ਲਿਆਉਣ ਵਾਸਤੇ ਜਾਗੋ ਜਿਹੜੀ ਪਾਰਟੀ ਹੈ ਉਹ ਆਪਣਾ ਪੂਰਾ ਰੋਲ ਅਦਾ ਕਰੇਗੀ। ਉੱਥੇ ਸ਼ਿਕਾਗੋ ਜਿਹੜਾ ਸਾਡਾ ਕਾਉਂਸਲ ਹੈ, ਅਸੀਂ ਉਹਦੇ ਨਾਲ ਇਨ ਟੱਚ ਹੈਗੇ ਹਾਂ ਔਰ ਅਸੀਂ ਇਹਦੀ ਲੇਟੈਸਟ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।